ਹਾਂਜੀ ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ ਵੀਰੇ। ਸੋ ਵੀਰੇ ਬਹੁਤ ਵੀਰਾਂ ਦੇ ਮੈਸੇਜ ਆਏ ਹੋਏ ਸਨ ਵੀ ਸਵਰਾਜ 855 ਦੀ ਕੋਈ ਟੌਪ ਮਾਡਲ ਦੀ ਵੀਡੀਓ ਲੈ ਕੇ ਆਓ ਜਾਂ ਕੋਈ ਉੱਚੇ ਮਾਡਲ ਦੀ। ਸੋ ਇਸ ਦੇ ਰਿਕਾਰਡਿੰਗ ਵੀਰੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਵਰਾਜ 855 FE 2015 ਮਾਡਲ। DT ਮਾਡਲ ਹੈ ਵੀਰੇ, 4 ਸਟਾਰ ਹੈ, ਪਾਵਰ ਸਟੇਅਰਿੰਗ ਹੈ, 55 ਹਾਰਸ ਪਾਵਰ ਹੈ ਵੀਰੇ। ਟਰੈਕਟਰ ਦੇ ਜਿਹੜੇ ਟਾਇਰ ਨੇ ਵੀਰੇ ਗੁਡੀਅਰ ਕੰਪਨੀ ਦੇ ਨੇ, 50 ਪੈਸੇ ਟਾਇਰ ਨੇ, 2200 ਘੰਟੇ ਚੱਲਿਆ ਹੋਇਆ ਟਰੈਕਟਰ, ਹਰਿਆਣਾ ਨੰਬਰ ਹੈ ਵੀਰੇ, ਹਿਸਾਰ ਏਰੀਏ ਦੇ ਵਿੱਚ ਟਰੈਕਟਰ ਹੈ। ਸੋ ਟਰੈਕਟਰ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ ਵੀਰੇ, ਬਹੁਤ ਲਾਜਵਾਬ ਕੰਡੀਸ਼ਨ ਦੇ ਵਿੱਚ ਹੈ। ਸਾਰਾ ਓਰੀਜਨਲ ਪੇਂਟ ਹੈ, ਓਰੀਜਨਲ ਟਰੈਕਟਰ ਹੈ ਵੀਰੇ। ਬਾਡੀ ਚਾਸੀ ਲੈਂਕਾਂ ਦਾ ਕਲਰ ਜਿਵੇਂ ਤੁਸੀਂ ਨੂੰ ਵੀਡੀਓ 'ਚ ਦਿਖਾਇਆ ਗਿਆ ਬਹੁਤ ਸਾਫ਼ ਹੈ ਵੀਰੇ, ਕਿਤੇ ਕੋਈ ਸਕ੍ਰੈਚ ਨਹੀਂ, ਕਿਤੇ ਕੋਈ ਪੇਂਟ ਨਹੀਂ ਲਿਆ। ਤੇ ਵੀਰੇ ਟਰੈਕਟਰ ਸਾਰਾ ਓਰੀਜਨਲ ਹੈ, ਕੋਈ ਪਾਰਟਸ ਨਾਲ ਛੇੜਖਾਨੀ ਨਹੀਂ ਹੋਈ, ਸਾਰੇ ਓਰੀਜਨਲ ਪਾਰਟਸ ਨੇ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ, ਏ ਕਲਾਸ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਹਿਸਾਰ ਏਰੀਏ ਦੇ ਵਿੱਚ ਟਰੈਕਟਰ ਹੈ ਵੀਰੇ। ਨਿਤਨ ਵੀਰ ਆਪਣਾ ਨਿਤਨ ਪੂਨੀਆ, ਉਹਨਾਂ ਕੋਲ ਟਰੈਕਟਰ ਹੈ ਇਹ, ਉਹਨਾਂ ਦਾ ਨੰਬਰ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਨਿਤਨ ਵੀਰ ਤੋਂ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੀ ਜਿਹੜੀ ਡਿਮਾਂਡ ਹੈ ਉਹ 4,50,000 ਰੁਪਇਆ। ਸੋ ਵੀਰੇ ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ, 2015 ਮਾਡਲ DT, 50 ਪੈਸੇ ਟਾਇਰ ਗੁਡੀਅਰ ਦੇ, ਪਾਵਰ ਸਟੇਅਰਿੰਗ, 55 ਹਾਰਸ ਪਾਵਰ, 2200 ਘੰਟੇ ਚੱਲਿਆ ਹੋਇਆ, ਹਰਿਆਣਾ ਨੰਬਰ, ਹਿਸਾਰ ਏਰੀਆ, ਤੇ ਡਿਮਾਂਡ ਜਿਹੜੀ 4,50,000 ਰੁਪਇਆ। ਨਿਤਨ ਵੀਰ ਦਾ ਨੰਬਰ ਤੁਹਾਨੂੰ ਦਿੱਤੀ ਹੋਇਆ। ਟਰੈਕਟਰ ਖਰੀਦੋ ਵੀਰੇ, ਡਾਕੂਮੈਂਟਸ ਦੀ ਵੈਰੀਫਿਕੇਸ਼ਨ ਕਰਕੇ ਖਰੀਦੋ ਤਾਂ ਕਿ ਕਿਸੇ ਵੀਰ ਨੂੰ ਕੋਈ ਮਜਬੂਰੀ ਜਾਂ ਕੋਈ ਦਿੱਕਤ ਨਾ ਆ ਸਕੇ। ਸੋ ਥੈਂਕ ਯੂ ਵੀਰੇ, ਜਿਹੜੇ ਆਪਣੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਜੁੜੇ ਰਹੋ ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ। ਤੇ ਨਾਲੇ ਵੀਰੇ ਮੇਰੀ ਬੇਨਤੀ ਉਹ ਵੀਰਾਂ ਨੂੰ ਹੈ ਜਿਨ੍ਹਾਂ ਨੇ ਆਪਣਾ ਚੈਨਲ ਜੱਟਾਂ ਦੇ ਜਹਾਜ਼ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ, ਨਾਲ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਸੋ ਵੀਰੇ ਜੇ ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨਾਲ ਹੀ ਵੀਰੇ ਕਮੈਂਟ ਬਾਕਸ ਵਿੱਚ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦੇਣੇ ਆ ਤਾਂ ਕਿ ਅਸੀਂ ਆਉਣ ਵਾਲੀ ਵੀਡੀਓ ਦੇ ਵਿੱਚ ਸੁਧਾਰ ਕਰ ਸਕੀਏ। ਜਿਹੜੀ ਕੋਈ ਸਾਡੀ ਕਮੀ ਰਹਿੰਦੀ ਅਸੀਂ ਉਹਦੇ ਵਿੱਚ ਸੁਧਾਰ ਕਰਕੇ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕੀਏ। ਸੋ ਨਾਲ ਹੀ ਵੀਰੇ ਕਮੈਂਟ ਬਾਕਸ 'ਚ ਇਹ ਜ਼ਰੂਰ ਦੱਸਣਾ ਹੈ ਵੀ ਤੁਹਾਨੂੰ ਕਿਹੜੇ ਟਰੈਕਟਰ ਦੀ ਵੀਡੀਓ ਚਾਹੀਦੀ ਹੈ, ਆਪਾਂ ਅਗਲੀ ਵੀਡੀਓ ਉਸ ਟਰੈਕਟਰ ਦੀ ਲੈ ਕੇ ਆਵਾਂਗੇ। ਸੋ ਥੈਂਕ ਯੂ ਵੀਰੇ।